ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਐਮਾਜ਼ੋਨ ਤੋਂ ਇੱਕ SSD ਆਰਡਰ ਕੀਤੀ ਸੀਗੀ ਜਿਹੜੀ ਅੱਜ ਮੈਨੂੰ ਮਿਲ ਗਈ ਹੈ। ਸੋ ਆਪਾਂ ਆਪਣੀ SSD ਦੀ ਅਨਬਾਕਸਿੰਗ ਕਰਾਂਗੇ ਅਤੇ ਫਿਰ ਆਪਣੇ ਜਿਹੜਾ ਮੈਕ ਮਿਨੀ ਹੈਗਾ ਉਹਨੂੰ ਅਪਗ੍ਰੇਡ ਕਰਾਂਗੇ। ਅਪਗ੍ਰੇਡ ਕਰਨ ਲਈ ਮੈਂ ifix.com ਵਾਲਿਆਂ ਦੀ SSD ਅਪਗ੍ਰੇਡ ਗਾਈਡ ਜਿਹੜੀ ਹੈਗੀ ਹੈ ਓਪਨ ਕਰਕੇ ਰੱਖੀ ਹੋਈ ਹੈ, ਜਿਹਨੂੰ ਆਪਾਂ ਸਟੈਪ ਬਾਏ ਸਟੈਪ ਫੋਲੋ ਕਰਕੇ ਅਤੇ ਆਪਣੀ SSD ਅਪਗ੍ਰੇਡ ਕਰ ਲਾਂਗੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਦੋਸਤੋ, ਅਸਲੀ ਵੀਡੀਓ ਦੇ ਵਿੱਚ ਜਿਹੜੀ ਸੀਗੀ ਸਾਊਂਡ ਉਹ ਬਹੁਤ ਬੇਕਾਰ ਰਿਕਾਰਡ ਹੋਇਆ ਸੀਗਾ, ਇਸ ਕਰਕੇ ਮੈਨੂੰ ਇਸ ਵੀਡੀਓ ਨੂੰ ਦੁਬਾਰਾ ਡਬ ਕਰਨਾ ਪੈ ਰਿਹਾ। ਐਮਾਜ਼ੋਨ ਵੱਲੋਂ ਇਹ ਬਹੁਤ ਹੀ ਬੇਸਿਕ ਜੀ ਪੈਕੇਜਿੰਗ ਵਿੱਚ ਆਈ ਹੈ। WD ਗ੍ਰੀਨ ਦਾ ਤੁਸੀਂ ਲੋਗੋ ਦੇਖ ਸਕਦੇ ਹੈਗੇ ਹੋ। SATA SSD ਹੈ ਅਤੇ ਕੰਪਨੀ ਇਹਦੀ ਰੀਡ ਸਪੀਡ ਜਿਹੜੀ ਹੈਗੀ 545 Mbps ਕਲੇਮ ਕਰਦੀ ਹੈਗੀ ਹੈ। 480 GB ਦੀ ਹਾਰਡ ਡਿਸਕ ਹੈ ਔਰ ਮੈਨੂਫੈਕਚਰਿੰਗ ਜਿਹੜੀ ਡੇਟ ਹੈਗੀ ਇਹਦੀ ਜੁਲਾਈ 2019 ਦੀ ਹੈਗੀ ਹੈ, ਯਾਨੀ ਕਿ ਫਰੈਸ਼ ਪੀਸ ਹੀ ਹੈ। ਲਗਭਗ ਮੈਂ ਅਗਸਤ ਦੇ ਵਿੱਚ ਇਹਨੂੰ ਫਿਕਸ ਕਰ ਰਿਹਾ। ਇਹ ਡਰਾਈਵ ਮੇਡ ਇਨ USA ਹੈ। ਬੈਕ ਸਾਈਡ 'ਤੇ ਇਹਦਾ ਇੰਪੋਰਟ ਦਾ ਸਟਿੱਕਰ ਲੱਗਾ ਹੋਇਆ ਅਤੇ ਨਾਲ ਹੀ ਆਪਾਂ ਸੀਰੀਅਲ ਨੰਬਰ ਦੇਖ ਸਕਦੇ ਹੈਗੇ ਇਸ ਬਾਕਸ ਦੇ ਵਿੱਚ। ਚਲੋ ਬਾਕਸ ਨੂੰ ਖੋਲ੍ਹ ਕੇ ਦੇਖ ਲੈਂਦੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਅਸੈਸਰੀਜ਼ ਮਿਲੀਆਂ ਨੇ SSD ਦੇ ਸਿਵਾਏ। ਇਸ ਬਾਕਸ ਦੇ ਅੰਦਰ ਇੱਕ ਬਿਲਕੁਲ ਕਲੀਅਰ ਪੈਕੇਜਿੰਗ ਹੈਗੀ ਹੈ ਔਰ ਉਹਦੇ ਵਿੱਚ SSD ਨੂੰ ਇਨਕਲੋਜ਼ ਕੀਤਾ ਹੋਇਆ ਹੈ। ਪਿਛਲੇ ਪਾਸੇ ਮੈਨੂਅਲ ਦਿੱਤਾ ਹੋਇਆ ਹੈ ਜਾਂ ਵਾਰੰਟੀ ਕਾਰਡ ਕੁਛ ਹੋਏਗਾ ਅਤੇ ਉਹ ਖੋਲ੍ਹਣ ਤੋਂ ਬਾਅਦ ਪਤਾ ਲੱਗੇਗਾ। ਔਰ ਇਹਨੂੰ ਖੋਲ੍ਹ ਲੈਂਦੇ ਆਪਾਂ। ਇਸ ਕਾਰਡ ਦੇ ਉੱਤੇ ਵਾਰੰਟੀ ਦੇ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੋਈਆਂ ਨੇ ਔਰ ਫ਼ੋਨ ਨੰਬਰ ਵਗੈਰਾ ਪ੍ਰੋਵਾਈਡ ਕੀਤੇ ਹੈ ਕਿ ਨਹੀਂ, ਈਮੇਲ ਵਗੈਰਾ ਹੈਗੀ ਹੈ। ਔਰ ਇਸ ਤੋਂ ਸਿਵਾਏ ਕੁਛ ਖਾਸ ਇਨਫੋਰਮੇਸ਼ਨ ਨਹੀਂ ਹੈਗੀ। ਬਹੁਤ ਸਾਰੀ ਹੋਰ ਲੈਂਗੁਏਜਿਸ ਦੇ ਵਿੱਚ ਇਹਦੇ 'ਤੇ ਦੱਸਿਆ ਹੋਇਆ ਹੈ। ਦੋਸਤੋ, ਜੇ ਤੁਸੀਂ ਅੱਜ ਦੀ ਡੇਟ ਵਿੱਚ PC ਅਸੈਂਬਲ ਕਰ ਰਹੇ ਹੈਗੇ ਹੋ ਤਾਂ SSD ਨੂੰ ਬਿਲਕੁਲ ਨਾ ਭੁੱਲਿਓ। SSD ਜ਼ਰੂਰ ਲਵਾਇਓ। ਇਹਦੇ ਨਾਲ ਤੁਹਾਨੂੰ ਆਪਣਾ ਜਿਹੜਾ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਬੂਸਟ ਤੁਹਾਡਾ ਹੋਏਗਾ ਔਰ ਤੁਹਾਨੂੰ ਖੁਦ ਡਿਫਰੈਂਸ ਨਜ਼ਰ ਆਊਗਾ ਕਿ ਕਿੰਨੀ ਛੇਤੀ ਆਪਰੇਟਿੰਗ ਸਿਸਟਮ ਅਤੇ ਪ੍ਰੋਗਰਾਮ ਵਗੈਰਾ ਲੋਡ ਹੋ ਰਹੇ ਨੇ। ਸੋ ਦੋਸਤੋ, ਹੁਣ ਮੈਂ ਜਿਹੜੀ ਵੈਸਟਰਨ ਡਿਜੀਟਲ ਦੀ ਹੈਗੀ SSD ਉਹ ਆਪਣੇ ਮੈਕ ਦੇ ਵਿੱਚ ਲਾਵਾਂਗਾ, ਫਿਕਸ ਕਰਾਂਗਾ। ਇਹ ਫਿਕਸ ਕਰਨ ਵਾਸਤੇ ਮੈਂ ਨਾਲ ਆਪਣੇ ਇੱਕ ਗਾਈਡ ਖੋਲ੍ਹ ਕੇ ਰੱਖੀ ਹੋਈ ਹੈ, ਜਿਹਨੂੰ ਮੈਂ ਫੋਲੋ ਕਰਕੇ ਸਟੈਪ ਬਾਏ ਸਟੈਪ ਰਿਪਲੇਸ ਕਰਾਂਗਾ। ਇਸ ਡਰਾਈਵ ਦੀ ਸਪੀਡ ਟੈਸਟ ਕਰਨ ਵਾਸਤੇ ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਹਦੇ ਵਿੱਚ ਆਪਾਂ ਬੈਂਚਮਾਰਕ ਵੀ ਕਰਾਂਗੇ ਅਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਫਿਜ਼ੀਕਲੀ ਜਿਹੜਾ ਹੈਗਾ ਔਨ ਆਫ ਕਰਕੇ ਆਪਣਾ ਮੈਕ ਸਿਸਟਮ ਸ਼ੋਅ ਕਰਾਂਗਾ ਕਿ ਕਿੰਨੀ ਕੁ ਦੇਰ ਦੇ ਵਿੱਚ ਬੂਟ ਅਪ ਹੋ ਜਾਂਦਾ ਜਾਂ ਰੀਸਟਾਰਟ ਹੋ ਜਾਂਦਾ। ਸੋ ਦੋਸਤੋ, ਹਾਰਡ ਡਿਸਕ ਰਿਪਲੇਸਮੈਂਟ ਮੈਂ ਸ਼ੁਰੂ ਕਰਨ ਲੱਗਾ ਹੈਗਾ ਆਪਣੇ ਮੈਕ ਦੇ ਵਿੱਚ। ਔਰ ਇਸ ਮੈਕ ਦੇ ਵਿੱਚ ਜਿਹੜੇ ਹੈਗੇ ਨੇ T8 ਅਤੇ T6 ਸਕਰੂਜ਼ ਲੱਗੇ ਸੀਗੇ, ਜਿਹੜੇ ਕਿ ਸਿਕਿਉਰਿਟੀ ਵਾਲੇ ਸੀਗੇ। ਆਮ ਟੂਲਸ ਦੇ ਨਾਲ ਨਹੀਂ ਖੁੱਲ੍ਹਦੇ ਹੈਗੇ ਅਤੇ ਇਸ ਕਰਕੇ ਮੈਂ ਟੂਲਸ ਜਿਹੜੇ ਆਰਡਰ ਕੀਤੇ ਸੀਗੇ ਤੁਸੀਂ ਸਾਈਡ ਦੇ ਉੱਤੇ ਦੇਖ ਸਕਦੇ ਐਰਨ ਕੀਜ਼ ਵਗੈਰਾ। ਅਤੇ ਹੁਣ ਮੈਂ ਸਟਾਰਟ ਕਰਨ ਲੱਗਾ ਹੈਗਾ ਔਰ ਇਹ ਸਾਰਾ ਟਾਈਮ ਲੈਪਸ ਦੇ ਵਿੱਚ ਹੋਏਗਾ ਅਤੇ ਆਪਾਂ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਮਿਲਦੇ ਹਾਂ ਦੁਬਾਰਾ।
ਸੋ ਦੋਸਤੋ ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਔਰ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੁਝ ਹੋਰ ਨਵਾਂ ਲੈ ਕੇ। ਧੰਨਵਾਦ।